हर जियो हर। ये जिहड़ा तुसीं स्क्रीन दे उत्ते देख रहे हो बॉक्स, इहदे विच वी ओही $200 दा इक कॉइन आ। इह नवां उस तों 2016 विच रिलीज़ कीता गया कनेडियन गवर्नमेंट वल्लों। ते सर इह सिल्वर दा कॉइन आ। ਆ ਦੇਖੋ ਜਦੋਂ ਆਪਾਂ ਇਸ ਨੂੰ ਇਸ ਤਰ੍ਹਾਂ ਦੇਖਦੇ ਹਾਂ ਤਾਂ ਕੋਈ ਖਾਸ ਆਪਾਂ ਨੂੰ ਪਿਕਚਰਾਂ ਦਿਖਾਈ ਨਹੀਂ ਦਿੰਦੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਆ ਇੱਕ ਦੋ ਕੀ ਦਿੰਦੀਆਂ ਨੇ। ਪਰ ਜਦੋਂ ਇਹਨੂੰ ਥੋੜ੍ਹਾ ਜਿਹਾ ਟੇਢਾ ਕਰਕੇ ਦੇਖਦੇ ਹਾਂ ਤਾਂ ਇਹਦੇ ਵਿੱਚ ਸਾਰੀਆਂ ਜਿਹੜੀਆਂ ਪਿਕਚਰਾਂ ਨੇ ਉਹ ਦਿਖਣ ਲੱਗ ਜਾਂਦੀਆਂ ਨੇ। ਬਹੁਤ ਹੀ ਖੂਬਸੂਰਤ ਇਹ ਪਲੇਅਰ ਆ ਜਿਹੜਾ ਬਰਫ਼ ਦੇ ਉੱਤੇ ਜਿਹੜੀ ਗੇਮ ਹੁੰਦੀ ਇਹਨਾਂ ਦੀ। ਅਤੇ ਆ ਵਿੱਚ ਜਾਨਵਰ ਨੇ, ਆ ਪਾਣੀ ਦੇ ਵਿੱਚ ਜਿਹੜਾ ਇੱਕ ਲੈ ਕੇ ਜਾਂਦੇ ਨੇ ਇਹ ਉਹ ਆ ਇਹ, ਅਤੇ ਆ ਵਿੱਚ ਸਿਪ ਸਿਪ ਆ ਗਈ ਛੋਟੀ, ਅਤੇ ਆ 12 ਸਿੰਘਾ ਇਹਦੇ ਵਿੱਚ ਪਾਣੀ ਵਾਲੇ ਸਾਰਾ ਕੁਛ ਹੀ ਉਹਨਾਂ ਨੇ ਮਿਕਸ ਕਰਤਾ। ਇਹ ਪਹਾੜ ਆ ਜਿਹਦੇ ਉੱਤੇ ਬਰਫ਼ ਜੰਮੀ ਹੋਈ ਆ। ਅਤੇ ਆ ਇਹਦੇ ਨਾਲ ਹੀ ਇਹਦਾ ਬਾਕਸ ਆਪਾਂ ਦੇਖ ਸਕਦੇ ਹਾਂ। ਅੱਛਾ ਇਹ ਹੈਗਾ ਜਿਹੜੀਆਂ ਬਰਫ਼ ਦੇ ਉੱਤੇ ਜਿਹੜੀ ਸੰਬੰਧਿਤ ਸਾਰਾ ਇਹ ਆ ਦੇਖੋ, ਵਾਹ ਆ ਖਰਗੋਸ਼ ਹਰੇਕ ਹਰੇਕ ਉੱਤੇ ਆਉਂਦਾ ਇਹਨਾਂ ਕੋਨਾਂ 'ਚ। ਇਹ ਤਾਂ ਫਿਰ ਆ ਗਿਆ, ਆ ਮੱਛੀਆਂ ਆ ਗਈਆਂ, ਇਹ ਬਰਫ਼ ਨਾਲ ਸੰਬੰਧਿਤ ਨੇ ਜਿਹੜੀਆਂ ਸਾਰੀਆਂ ਪਿਕਚਰਾਂ ਨੇ। ਆ ਪਹਾੜ ਜਿਹੇ ਉੱਤੇ ਬਣਾਉਂਦੇ ਹੁੰਦੇ ਨੇ ਇੱਕ ਪੱਥਰਾਂ ਨਾਲ, ਬਹੁਤ ਹੀ ਖੂਬਸੂਰਤ। ਅਤੇ ਆ ਇਸ ਕੁਆਨ ਬਾਰੇ ਥੋੜ੍ਹੀ ਜਿਹੀ ਇਨਫੋਰਮੇਸ਼ਨ, ਪਹਿਲਾਂ ਇੰਗਲਿਸ਼ ਵਿੱਚ ਫਿਰ ਫਰੈਂਚ ਵਿੱਚ। $200 ਸਿਲਵਰ, ਅਤੇ ਆ ਸੇਮ ਹੀ ਆ, ਵੇਟ ਥੋੜ੍ਹਾ ਜਿਹਾ ਉਨਾ ਕੁ ਇਹਨਾਂ ਨਾਲ ਘੱਟ ਆ ਇਹ, ਆ ਜਿਵੇਂ ਲਿਖਿਆ ਹੋਇਆ ਇਹਨਾਂ ਨੇ 62.694 ਗ੍ਰਾਮ, ਉਹ 63 ਸਮਥਿੰਗ ਹੁੰਦਾ ਸੀ। ਅਤੇ ਇੱਥੇ ਇਹਨਾਂ ਦੀ ਜਿਹੜੀ ਗਿਣਤੀ ਆ ਉਹ ਵੀ ਥੋੜ੍ਹੀ ਜਿਹੀ ਘੱਟ ਆ, 20,000 ਗਿਣਤੀ ਆ ਇਹ ਇਹਨਾਂ ਨੇ ਜਿਹੜੀ ਬਣਾਏ ਸੀਗੇ। ਅਤੇ ਹੁਣ ਆਪਾਂ ਇਹਨੂੰ ਓਪਨ ਕਰਦੇ ਹਾਂ, ਓਪਨ ਕਰਕੇ ਉਹੀ ਉਹਦੇ ਉੱਤੇ ਮੈਗਨੇਟ ਆਪਾਂ ਤਾਂ ਪਹਿਲਾਂ ਜ਼ਿਕਰ ਕੀਤਾ ਹੋਇਆ। ਅਤੇ ਆ ਉਸ ਕੁਆਇਨ ਨਾਲ ਸੰਬੰਧਿਤ ਥੋੜ੍ਹੀ ਜਿਹੀ ਜਾਣਕਾਰੀ ਉਹ ਪ੍ਰੋਵਾਈਡ ਕੀਤੀ ਗਈ ਆ, ਤੁਸੀਂ ਪੜ੍ਹ ਸਕਦੇ ਇਹਨੂੰ। ਅਤੇ ਇਹ ਨਾਲ ਹੀ ਉਹਦੇ ਫਰੈਂਚ ਵਿੱਚ, ਫਰੈਂਚ ਅਤੇ ਇੰਗਲਿਸ਼ ਵਿੱਚ ਦੋਨਾਂ ਵਿੱਚ ਇਹ ਜਾਣਕਾਰੀ ਦਿੱਤੀ ਗਈ ਆ ਉਸ ਕੁਆਇਨ ਨਾਲ ਸੰਬੰਧਿਤ। ਅਤੇ ਉਹ ਕੁਆਇਨ ਆ ਜਿਹੜਾ ਉਹ ਇਹ ਆ, ਇੱਧਰ ਰਾਣੀ ਦੀ ਪਿਕਚਰ ਆ, ਇਹ ਸੇਮ ਹੀ ਹੁੰਦੀ ਆ। ਅਤੇ ਇੱਧਰ ਆਹ ਕਨੇਡਾ $200 2016, ਅਤੇ ਆਹ ਸਾਰੀਆਂ ਪਿਕਚਰਾਂ ਲਾਈਆਂ ਗਈਆਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਅਤੇ ਆਪਾਂ ਪਿਕਚਰਾਂ ਥੋੜ੍ਹੀਆਂ ਨੀਵੀਆਂ ਕਰ ਲੈਂਦੇ ਹਾਂ, ਆਹ ਦੇਖੋ ਕੁੱਤੇ ਖਿੱਚਦੇ ਆ ਇਹ ਰੇੜੀ ਜੀ ਇੱਕ, ਉਹਦੇ ਉੱਤੇ ਬੰਦੇ ਬੈਠੇ ਹੁੰਦੇ ਆ, ਇਹ ਸਾਰੇ ਕੁੱਤੇ ਬਣਾਏ ਹੋਏ ਨੇ ਉਹ ਜਿਹੜੇ ਸਨੋਹ 'ਤੇ ਹੁੰਦੇ ਆ। ਖਰਗੋਸ਼, ਖਰਗੋਸ਼ ਹਰੇਕ ਥਾਂ 'ਤੇ ਆ ਜਾਂਦਾ ਆਪਾਂ ਜਦੋਂ ਵੀ ਦੇਖਦੇ ਇਹਨਾਂ ਕੁਆਨਾਂ 'ਚ। ਅਤੇ ਆਹ ਇੱਕ ਜਿਹੜਾ ਪਹਾੜਾਂ ਦੇ ਉੱਤੇ ਬਾਗ ਕਰਦੇ ਨੇ, ਆਹ ਆ ਗਿਆ ਬਾਜ, ਹੋਰ ਜਾਨਵਰ ਆ ਗਏ ਜਿਹੜੇ ਤੁਸੀਂ ਦੇਖ ਸਕਦੇ ਹੋ। ਆ ਭਾਲੂ ਆ ਗਿਆ, ਰਿਸ ਕਹਿ ਦਿੰਦੇ ਹਾਂ ਜਿਹਨੂੰ ਆਪਾਂ, ਬਰਫ਼ ਵਾਲਾ। ਆ ਸਿਪ ਆ ਗਈ, ਅਤੇ ਆ ਜਿਵੇਂ ਸਨੋਹ ਪਈ ਉਹਦੇ ਵਿੱਚ ਬਰਫ਼ ਪਈ ਹੋਈ ਹੈ। ਅਤੇ ਆ ਮੱਛੀਆਂ ਵਗੈਰਾ ਆ ਗਈਆਂ ਸਾਰੀਆਂ, ਆਹ ਵੀ ਕੁੱਤਾ ਲੱਗਦਾ ਮੈਨੂੰ, ਆ ਬਾਜ ਜਾਂਦਾ ਭੱਜਿਆ, ਆ 12 ਸਿੰਘੇ, ਅਤੇ ਆਹ ਇੱਕ ਗਾ ਗਈ ਗਾਂ ਜੀ। ਇਸ ਤਰ੍ਹਾਂ ਇਹ ਬਹੁਤ ਹੀ ਖੂਬਸੂਰਤ ਕੁਆਇਨ ਆ ਜਿਹਦੇ ਵਿੱਚ ਬਹੁਤ ਹੀ ਜ਼ਿਆਦਾ ਪਿਕਚਰਾਂ ਬਣਾਈਆਂ ਹੋਈਆਂ ਨੇ। ਆਹ ਦੇਖੋ ਮੱਛੀ ਫੜ ਰਿਹਾ ਇੱਕ ਬੰਦਾ ਸਮੁੰਦਰ ਵਿੱਚੋਂ। ਅਤੇ ਇਸ ਤਰ੍ਹਾਂ ਇੱਕ ਉਹ ਸਾਰੀ ਜ਼ਿੰਦਗੀ ਦਾ ਦ੍ਰਿਸ਼ ਥੋੜ੍ਹਾ ਥੋੜ੍ਹਾ ਕਰਕੇ ਦਿਖਾਇਆ ਗਿਆ। ਅਤੇ ਬਹੁਤ ਹੀ ਖੂਬਸੂਰਤ ਕੁਆਇਨ ਆ ਇਹ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੇਂ ਕੁਆਇਨ ਜਾਂ ਸਟੈਂਪ ਨੋਟ ਵਗੈਰਾ ਨਾਲ।
ਦੇਖਦੇ ਰਹੋ, ਧੰਨਵਾਦ।